वाहिगुरु जी। हाँ जी, गुड मॉर्निंग जी। किद्दां हो सारे ठीक ठाक? ते अज फिर हाजिर हाँ लैके थोड़े वास्ते एक जानकारी वाली वीडियो। जिमें कि अज कल सर्दी का मौसम करके ते बच्चों नूं वड्डियां नूं खांसी दा ते खंघ दी बहुत ज़्यादा प्रॉब्लम आ रही है। ते उहदे लई आपां लैके आ रहे हैं देसी नुस्खा थोड़े वास्ते। ते ओह दसदे आपां नूं इह अजमाया होया जी साडा घरे, ते तां ही आपां तुहाडे नाल वीडियो शेयर करदे हां। ते फिर मैं कहा चलो थोड़े नाल शेयर कर रहे हैं, क्योंकि हुण सुनन च आ रहा ना भी बहुत ज़्यादा ये बुखार दा खांसी दी प्रॉब्लम आ बच्चों नूं। ते इन्हां नूं भी बहुत ज़्यादा सीगी, दवाइयां ले ले थक गए सीगे। ते फिर मम्मी ने दस्सिया भी इदां तुसीं भी अदरक ते काली मिर्च ते शहद ते इन्हां नूं भी काली मिर्च दा आपां भले पाउडर भी ले लईए जां आपां साबतियां भी पा सकदे हां। अदरक ते शहद ते इन्हां नूं आपां सारे कासिਆਂ नूं मिक्स करके ते कलका के तुहानूं दसदे हां किवें बनाउणा ते किवें ਇਹ ਲੈਣੀ ਆ। ਤੇ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਤੇ ਸਹੀ ਗੱਲ ਆ ਜੀ, ਇਹਨਾਂ ਨੂੰ ਤਾਂ ਸ਼ਾਮ ਤੱਕ ਹੀ ਪਤਾ ਲੱਗ ਗਿਆ ਸੀਗਾ ਵੀ ਬਹੁਤ ਫਰਕ ਪੈ ਗਿਆ। ਤੇ ਹੁਣ ਜਮਾਂ ਹੀ ਖੰਘ ਨੂੰ ਫਰਕ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹੁਣ ਦੱਸਦੇ ਆ ਤੁਹਾਨੂੰ ਇਹ ਕਿੱਦਾਂ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਅਦਰਕ ਨੂੰ ਛਿੱਲ ਕੇ ਜਾਂ ਬਰੀਕ ਪਾ ਸਕਦੇ ਆ ਤੇ ਜਾਂ ਆਪਾਂ ਕੱਦੂਕਾਸ ਕਰ ਸਕਦੇ ਆ। ਤੇ ਹੁਣ ਮੈਂ ਇਹਨੂੰ ਛਿੱਲ ਲਾਂ ਪਹਿਲਾਂ ਅਦਰਕ ਨੂੰ। ਹਾਂਜੀ, ਮੈਂ ਤਾਂ ਕੱਟ ਕੇ ਪਾ ਲਿਆ ਅਦਰਕ। ਤੇ ਜੇ ਬੱਚੇ ਆ, ਬੱਚਿਆਂ ਵਾਸਤੇ ਆਪਾਂ ਬਣਾਉਣੇ ਆ ਤੇ ਆਪਾਂ ਕੱਦੂਕਸ਼ ਕਰਕੇ ਪਾ ਸਕਦੇ ਆ, ਕਿਉਂਕਿ ਕਈ ਵਾਰ ਚਲੋ ਬੱਚਿਆਂ ਨੂੰ ਦੇਣਾ ਤਾਂ ਆਪਾਂ ਆਪ ਹੀ ਹੁੰਦਾ ਸਿਹਤ, ਤੇ ਕਈ ਵਾਰ ਕੋਈ ਟੋਟਾ ਜਿਹਾ ਵਿੱਚ ਆ ਜੇ ਤੇ ਬੱਚੇ ਨਹੀਂ ਖਾਂਦੇਗੇ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ 2 ਚਮਚੇ ਸ਼ਹਿਦ ਦੇ। ਹਾਂਜੀ, ਮੇਰੇ ਕੋਲ ਤਾਂ ਘਰ ਦਾ ਸ਼ਹਿਦ ਆ ਹੀ, ਇੱਥੇ ਕਿਸੇ ਦੇ ਰੱਖੇ ਹੋਈਆਂ ਮੱਖੀਆਂ ਤੇ ਉਹ ਹਰ ਸਾਲ ਦੇ ਦਿੰਦੇ ਆ ਸਾਨੂੰ 2-3 ਸ਼ੀਸ਼ੀਆਂ। ਤੇ ਘਰ ਦਾ ਸ਼ਹਿਦ ਮਿਲ ਜੇ ਤਾਂ ਬਹੁਤ ਵਧੀਆ, ਕਿਉਂਕਿ ਜਿਹੜਾ ਆਪਾਂ ਬਾਜ਼ਾਰੂ ਲੈ ਕੇ ਆਉਨੇ ਹੁੰਨੇ ਆ ਉਹਦੇ ਵਿੱਚ ਵੀ ਖੰਡ ਡਾਲੀ ਹੁੰਦੀ ਆ। ਉਹ ਤਾਂ ਪਤਾ ਲੱਗ ਹੀ ਜਾਂਦਾ, ਕਿਉਂਕਿ ਉੱਪਰ ਇਹ ਆਪਾਂ ਜਦੋਂ ਖੋਲਦੇ ਆ ਉਦੋਂ ਹੀ ਪਤਾ ਲੱਗ ਜਾਂਦਾ ਵੀ ਇਹ ਖੰਡ ਵਾਲਾ ਸ਼ਹਿਦ ਆ। ਤੇ ਆਹ ਪਿਓਰ ਸ਼ਹਿਦ ਆ, ਜੇ ਤੁਹਾਨੂੰ ਮਿਲਦਾ ਤਾਂ ਬਹੁਤ ਵਧੀਆ ਹੈਗਾ ਵਾ। ਤੇ ਇਹਦੇ ਵਿੱਚ ਹੁਣ ਆਪਾਂ 2 ਚਮਚੇ ਪਾ ਲੈਣੇ ਆ ਜੀ ਸ਼ਹਿਦ ਦੇ। ਉਸ ਤੋਂ ਬਾਅਦ ਆਪਾਂ ਪਾਉਣੀ ਆ ਜੀ ਕਾਲੀ ਮਿਰਚ। ਤੇ ਜੇ ਤਾਂ ਤੁਸੀਂ ਵੀ ਪਾਊਡਰ ਵੀ ਪਾ ਸਕਦੇ ਆ ਤੇ ਇਹ ਵੀ ਪਾ ਸਕਦੇ ਆ, ਕਿਉਂਕਿ ਮੈਂ ਦੋਨੇ ਹੀ ਪਾ ਲੂੰਗੀ। ਕਿਉਂਕਿ ਜਦੋਂ ਆਪਾਂ ਇਹਨੂੰ ਕਲਕਾਵਾਂਗੇ ਤੇ ਵਿੱਚ ਜਿੰਨੇ ਦਿਨ ਵੀ ਇਹ ਪਿਆ ਰਹੂਗਾ ਨਾਲ ਦੀ ਨਾਲ ਆਪਾਂ ਦੇਈ ਚੱਲਾਂਗੇ ਸ਼ਹਿਦ ਬੱਚਿਆਂ ਨੂੰ ਜਾਂ ਆਪ ਲਵਾਂਗੇ। ਤੇ ਉਹ ਜਿਹੜੀ ਕਾਲੀ ਮਿਰਚ ਹੋਗੀ ਉਹਦਾ ਵੀ ਅਸਰ ਨਾਲ ਦੀ ਨਾਲ ਹੀ ਰਹੂਗਾ। ਤੇ ਤੁਸੀਂ ਦੋਨੋਂ ਹੀ ਭਲੇ ਪਾ ਲਿਓ, ਤੇ ਜਾਂ ਪਾਊਡਰ ਪਾਉਣਾ ਤਾਂ ਕੱਲਾ ਪਾਊਡਰ ਪਾ ਲਿਓ। ਤੇ ਮੈਂ ਹੁਣ ਇਹ ਦੋਨੇ ਹੀ ਪਾ ਲੂੰਗੀ, ਸਾਬਤੀ ਵੀ ਪਾ ਲੂੰਗੀ ਕਾਲੀ ਮਿਰਚ ਤੇ ਪਾਊਡਰ ਵੀ ਪਾ ਲੂੰਗੀ। ਤੇ ਜੇ ਕਿਸੇ ਨੇ ਵੀ ਪਾਊਡਰ ਹੈ ਨਹੀਂਗਾ ਤੇ ਕੁੱਟ ਕੇ ਪਾਉਣੀ ਆ ਕਾਲੀ ਮਿਰਚ ਤਾਂ ਤੁਸੀਂ ਕੁੱਟ ਕੇ ਵੀ ਪਾ ਸਕਦੇ ਆ। ਇਹਦਾ ਪਾਊਡਰ ਬਣਾ। ਹੁਣ ਆਪਾਂ ਸਾਰਾ ਕੁਝ ਪਾ ਕੇ ਜੀ ਗੈਸ ਤੇ ਇਹਨੂੰ ਆਪਾਂ ਧਰਤਾ ਵਾ ਮੀਡੀਅਮ ਤੇ ਲੈ ਕੇ ਥੋੜਾ ਜਿਹਾ ਛੋਟਾ ਭਾਂਡਾ ਤੁਸੀਂ ਸਟੀਲ ਦਾ ਤੇ ਜਾਂ ਜਿਹੜਾ ਵੀ ਤੁਹਾਡੇ ਕੋਲ ਹੈਗਾ ਵਾ ਜਿਹਦੇ 'ਚ ਤੁਸੀਂ ਚੀਜ਼ ਇਦਾਂ ਕਲਕਾਉਣੀ ਆ। ਤੇ ਉਹ ਹੁਣ ਸਿਮ ਤੇ ਆਪਾਂ ਧਰਤਾ ਤੇ ਇਹਨੂੰ ਆਪਾਂ ਹੁਣ ਜਿੰਨਾ ਵਧੀਆ ਕਲਕਦਾ ਕਲਕੀ ਜਾਊਗਾ ਤੇ ਓਨਾ ਹੀ ਇਹਦੇ ਵਿੱਚ ਇਹਦਾ ਅਸਰ ਜ਼ਿਆਦਾ ਹੋਊਗਾ ਕਾਲੀ ਮਿਰਚ ਦਾ ਤੇ ਅਦਰਕ ਦਾ। ਤੇ ਇਹਨੂੰ ਆਪਾਂ ਸਿਮ ਤੇ ਕਰਕੇ ਤੇ ਇਹਨੂੰ ਕਲਕੀ ਜਾਂਦੇ ਨਾ ਆਪਾਂ ਉਹਨਾਂ ਚਲੋ ਆਪਦਾ ਹੋਰ ਕੰਮ ਕਰ ਲੈਣੇ, ਵਿੱਚ ਦੀ ਹਿਲਾ ਸਕਦੇ ਆ। ਤੇ ਬਾਅਦ ਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਤਿਆਰ ਹੋਇਆ ਤੇ ਕਿਵੇਂ ਇਹ ਆਪਾਂ ਲੈਣਾ ਵਾ। ਹਾਂਜੀ, ਆ ਦੇਖੋ ਆਪਣਾ ਇਹ ਕਲਕੀ ਜਾ ਰਿਹਾ ਵਾ ਤੇ ਇਹਨੂੰ ਹੋ ਗਏ ਤਕਰੀਬਨ 8-9 ਮਿੰਟ ਕਲਕਦੇ ਨੂੰ। ਤੇ ਇਹ ਤਾਂ ਆਪਾਂ ਜਿੰਨਾ ਵੀ ਕਲਕਾਈ ਜਾਵਾਂਗੇ ਉਨਾ ਹੀ ਵਧੀਆ ਵਾ। ਤੇ ਕਿਉਂਕਿ ਇਹ ਅਸਰ ਹੋ ਜਾਊਗਾ ਇਹਦੇ ਵਿੱਚ ਅਦਰਕ ਦਾ ਤੇ ਕਾਲੀ ਮਿਰਚ ਦਾ। ਤੇ ਹੁਣ ਆਪਾਂ ਇਹ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਵੇਂ ਲੈਣਾ ਵਾ। ਹੁਣ ਆਪਾਂ ਇਹਨੂੰ ਗੈਸ ਨੂੰ ਕਰ ਦਿੰਦੇ ਬੰਦ ਤੇ ਇਹਨੂੰ ਲਾ ਲੈਣੇ ਆਪਾਂ ਥੱਲੇ। ਹਾਂਜੀ, ਇਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਵੀ ਆਪਾਂ ਇਹ ਲੈਣਾ, ਕਿਉਂਕਿ ਹੁਣ ਇਹ ਆਪਣੇ ਪਿਆ ਇਹਨੇ ਫੇਰ ਇਦਾਂ ਜੰਮ ਜੇ ਜਾਣਾ ਜਦੋਂ ਠੰਡ ਜ਼ਿਆਦਾ ਕਰਕੇ। ਤੇ ਜਦੋਂ ਵੀ ਇਹ ਆਪਾਂ ਲੈਣਾ, ਆਪ ਲੈਣਾ ਜਾਂ ਬੱਚਿਆਂ ਨੂੰ ਦੇਣਾ ਵਾ, ਤੇ ਵੀ ਥੋੜਾ ਜਿਹਾ ਅਦਰਕ ਆਪਾਂ ਗਰਮ ਚਾਹ ਨਾਲ ਜਾਂ ਦੁੱਧ ਨਾਲ ਵਿੱਚ ਥੋੜਾ ਜਿਹਾ ਸ਼ਹਿਦ ਸੌਰੀ ਜੀ ਤੇ ਆਪਾਂ ਗਰਮ ਚਾਹ ਨਾਲ ਤੇ ਜਾਂ ਦੁੱਧ ਨਾਲ ਲੈਣਾ। ਜੇ ਰਾਤ ਨੂੰ ਆਪਾਂ ਲੈਣਾ ਪੈਣ ਲੱਗਿਆ ਨੇ ਉਦੋਂ ਥੋੜਾ ਜਿਹਾ ਅਸਰ ਹੁੰਦਾ, ਥੋੜਾ ਜਿਹਾ ਉਦੋਂ ਇੰਨਾ ਕੁ ਲੈ ਕੇ ਇਹਨੂੰ ਆਪਾਂ। ਤੇ ਜੇ ਤਾਂ ਆਪਾਂ ਆਪ ਵੀ ਲੈਣਾ ਤਾਂ ਨਾਲ ਕਾਲੀ ਮਿਰਚ ਵੀ ਆਪਾਂ ਖਾ ਸਕਦੇ ਆ, ਵੀ ਵਧੀਆ ਹੁੰਦੀ ਹੈ ਇਹ ਵੀ ਖੰਘ ਤੋਂ। ਤੇ ਬੱਚੇ ਤਾਂ ਪਤਾ ਹੀ ਨਾ ਅਦਰਕ ਖਾਣ ਤੇ ਨਾ ਕਾਲੀ ਮਿਰਚ ਖਾਂਦੇ ਆ। ਤੇ ਉਹਨਾਂ ਨੂੰ ਆਪਾਂ ਇਹਨਾਂ ਨੂੰ ਸਾਈਡ ਤੇ ਕਰਕੇ ਤੇ ਆਪਾਂ ਕਾਲੀ ਅਦਰਕ ਥੋੜਾ ਜਿਹਾ ਸ਼ਹਿਦ ਹੀ ਦੇ ਸਕਦੇ ਆ।
ਤੇ ਇਹ ਆਪਾਂ ਗਰਮ ਪਾਣੀ ਨਾਲ ਵੀ ਲੈ ਸਕਦੇ ਆ ਤੇ ਵੀ, ਪਰ ਆਪਾਂ ਠੰਡੀ ਚੀਜ਼ ਨਾਲ ਨਹੀਂ ਲੈਣਾਗਾ। ਜਦੋਂ ਵੀ ਇਹ ਆਪਾਂ ਲੈਣਾ ਵਾ ਤੇ ਗਰਮ ਨਹੀਂ ਲੈਣਾ ਵਾ, ਪਰ ਥੋੜਾ ਜਿਹਾ ਲੈ ਕੇ ਉੱਪਰ ਦੀ ਥੋੜੀ ਜਿਹੀ ਚਾਹ ਪੀ ਲਓ ਜਾਂ ਦੁੱਧ ਪੀ ਲਓ, ਜਾਂ ਪੈਣ ਲੱਗੇ ਆਪਾਂ ਰਾਤ ਨੂੰ ਲੈਣਾ ਵਾ। ਤੇ ਇਹ ਤੁਸੀਂ ਵੇਖਿਓ ਸਾਡਾ ਅਜਮਾਇਆ ਹੋਇਆ ਵਾ ਤੇ ਵੀ ਬਹੁਤ ਜ਼ਿਆਦਾ ਜਲਦੀ ਫਰਕ ਪੈਂਦਾ ਵਾ ਖੰਘ ਨੂੰ। ਆਪਾਂ ਹੁਣ ਦਵਾਈਆਂ ਜਿੰਨੀਆਂ ਮਰਜ਼ੀ ਲਈ ਜਾਈਏ, ਪਰ ਜਿਹੜੇ ਦੇਸੀ ਨੁਸਖੇ ਹੁੰਦੇ ਆ ਨਾ, ਇਹ ਬਹੁਤ ਵਧੀਆ ਹੁੰਦੇ। ਹੁਣ ਜਿਵੇਂ ਅਸੀਂ ਪਿੰਡ ਮੰਮੀ ਤੋਂ ਉਦੋਂ ਦੱਸਿਆ ਖੰਘ ਦਾ ਕਰਕੇ ਵੀ ਬਹੁਤ ਜ਼ਿਆਦਾ ਖੰਘ ਆ, ਵੀ ਦਵਾਈਆਂ ਲੈ ਲੈ ਥੱਕੇ ਪਏ ਆ, ਤੇ ਫਿਰ ਮੰਮੀ ਨੇ ਦੱਸਿਆ ਤੇ ਸਹੀ ਗੱਲ ਆ ਜੀ, ਸ਼ਾਮ ਤੱਕ ਹੀ ਫਰਕ ਪੈ ਗਿਆ। ਮੰਮੀ ਕਹਿੰਦੀ ਬੱਚਿਆਂ ਨੂੰ ਅਸੀਂ ਇਦਾਂ ਹੀ ਦਿੰਨੇ ਆ ਵੀ ਸਿਆਲ ਵੀ ਖੰਘ ਨਹੀਂ ਆਉਂਦੀਗੀ, ਤੇ ਸਹੀ ਗੱਲ ਆਉਂਦੀ ਵੀ ਨਹੀਂਗੀ। ਤੇ ਫਿਰ ਹੁਣ ਤੁਸੀਂ ਵੀ ਇਦਾਂ ਜਿਹਨੂੰ ਹੈਗੀ ਆ ਖੰਘ ਦੀ ਪ੍ਰੋਬਲਮ ਵੀ, ਜਾਂ ਆਹ ਦਿਨਾਂ 'ਚ ਆਪਾਂ ਕਿਉਂਕਿ ਖਾ ਪੀ ਲੈਨੇ ਉਹਦੇ ਨਾਲ ਖੰਘ, ਸਰਦੀ 'ਚ ਤਾਂ ਆਟੋਮੈਟਿਕ ਤਕਰੀਬਨ ਸਭ ਨੂੰ ਹੀ ਹੁੰਦੀ ਹੈ ਜੀ ਖੰਘ, ਤੇ ਇਹ ਆਪਾਂ ਨਾਲ ਦੀ ਨਾਲ ਲਈ ਚੱਲਾਂਗੇ ਤੇ ਇਹਦੇ ਨਾਲ ਬਹੁਤ ਫਰਕ ਪੈਂਦਾ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਇਹ ਸੀ ਜੀ ਅੱਜ ਦੀ ਆਪਣੀ ਛੋਟੀ ਜੀ ਵੀਡੀਓ ਜਾਣਕਾਰੀ, ਤੇ ਮਿਲਾਂਗੇ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ।